अस्सलाम वालेकुम दोस्तों, ये कहा जा सकता है कि तुसी दिनों दी ते नहीं महीनों दी तुसी लखपती हो सकते हो, और कारोबार जिहड़ा तुसी तुहाडे सामने स्क्रीन ते चल रहा थले पट्टी भी चल रही बॉटम उत्ते आस्ट्रल, ये लेयर की नस्ल है जिहड़ी मुर्गी अंडे देंदी, और इहदे कोल वर्ल्ड रिकॉर्ड 365 दिन साल दे हुंदे ने, इहने 364 अंडे दित्ते, और काफ़ी कास्टली है इस वक्त पाकिस्तान से, काफ़ी यानी कि टॉप से जा रहा बिजनेस, चूजा इदा मिलता कोई नहीं, शार्टेज बहुत होती, पहले एडवांस की बुकिंग करनी पड़ी, जोड़ा एक दिन का चूजा वो 130 रुपए के आले दुआले है, और जोड़ा एक महीने का चूजा जोड़ा है 200 लेके आए, ये चूजा कोई है आलमोस्ट 400 रुपये, कुछ दोस्त इन्हें पहले तैयार करते हैं, दो महीने करके बेचते हैं, किसी अगे अंडे तक लैके जाते हैं, मेरे अजीज ने भट्ट साहब इन्होंने नाप लिया, और आओ उन्होंने जरा गपशप मारने, उन्होंने के इरादे ने, उन्होंने दो महीने का करके बेचने लग गए, भट्ट साहब जरा अपनी जबानी दसो कि जनाब है कि चीज़ है तुम ऐसी फीड तैयार कर ही रहे हो, यदि फीड देख लो जी, तैयार जी हाँ फीड तैयार की पर जरा चूजा ना जी हाँ, ये इस टाइम मेरे को खा रहा 16.5 ग्राम की, अच्छा ठीक हो गया, ये हम फील्ड में मिक्स करके ना सारे चूजे की तैयार की थी, ठीक हो गया, ये हूँ 200 ग्राम के बर्तन है, जड़ा अच्छा जड़ा कप, ये जरा पांच होने दे, 1 किलो बन जाती, 6 किलो फीड है इन्हें, ठीक हो गया, यह दसा जरा त्रै त्रै जाएंगे 600 ग्राम जाएगी, 6 किलो हो जाएगा, ठीक हो गया, यह बर्तन जो पे ठीक है, यह भी मेरा हिसाब है, नमाज सारे पढ़ के एक बार इसलिए फीड है जी, एक बार सुबह जनाब फजर की कम है, जी मर्जी टाइम फिक्स कर लो, फिक्स टाइम होना चाहिए, अच्छा एक दिहाड़ी 5 बजे इन्हों मैं खुराक दे के गया, ठीक है टाइम ठीक हो गया, सवेरे 5 बजे 12 घंटे बाद खुराक इन्हें जी है ना फिक्स टाइम होना चाहिए, ठीक हो गया, खुराक तो कोई नहीं होना चाहिए कि इस टाइम नहीं जी है, ये हूँ सवेरे फजर वे 5 बजे दिहाड़ी 5 बजे मैं सही टाइम रखे है, बिल्कुल सही है, ताकि जरा ना रौला ना हो, तरतीब की होती है अच्छा चार जड़िया ने फीमेल एक मुर्गा मतलब ये बड़े शरी तनासब देखो ना आपस लड़ी जाते हैं लुलू के कान लेकिन ये थोड़े दिन कटेंगे हाँ जी एक को बड़े हो गए एक को दिन उसके दो कटेंगे थोड़े बड़े हो गए ये डिसाइड कर लें तो किंग की सजा कटे अच्छा ऐसा सल्तनत द किंग कौन चलो अल्लाह खैर करे जी ਅਸੀਂ ਕੋ 2-3 ਹਜ਼ਾਰ ਰੁਪਇਆ ਬਚਾਉਣ ਦੇ ਚੱਕਰ 'ਚ ਆਪਣੀ ਟਰਾਂਸਪੋਰਟੇਸ਼ਨ ਸ਼ੁਰੂ ਕਰ ਲਿਆ ਠੀਕ ਹੈ ਆਪਣਾ ਮਾਲ ਛੱਡੋ ਇਹ ਕਰੋ ਉਹ ਕਰੋ ਉਹਦੇ ਵਿੱਚ ਅਸੀਂ ਨੁਕਸਾਨ ਮੈਂ ਤਕਰੀਬਨ 35 ਜੂਜ਼ਾ ਲਾ ਚੁੱਕੀ ਹਾਂ ਮੇਰਾ 35 ਜੂਜ਼ਾ ਦਾ ਲਾਸ ਹੋਇਆ 35 ਜੂਜ਼ਾ ਲੂਜ਼ ਕੀਤਾ ਮੈਂ ਉਹ ਮੈਨੂੰ ਮੰਗਦਾ 15-16 ਹਜ਼ਾਰ ਰੁਪਏ ਦਾ ਚੂਜ਼ਾ ਪੈ ਗਿਆ ਅਤੇ ਜੇ 5 ਹਜ਼ਾਰ ਰੁਪਏ ਨੂੰ ਗੱਡੀ ਕਰਾਈ ਹੋਈ ਹਾਂ ਅਤੇ ਉਹ ਬੱਚੇ ਦੀ ਸੀ ਉਹਦੇ 'ਚ ਨਾਲੇ ਵੱਡੀ ਗੱਲ ਹੈ ਜਾਨਵਰ ਮੇਰਾ ਬਚ ਜਾਣਾ ਜਾਨਵਰ ਦਾ ਨੁਕਸਾਨ ਹੁਣ ਮੈਨੂੰ 16 ਹਜ਼ਾਰ ਰੁਪਏ ਦਾ ਨਜ਼ਰ ਆ ਰਿਹਾ ਜੀ ਜਾਨਵਰ ਬਚ ਜਾਂਦਾ ਕੱਲ ਨੂੰ ਵੱਡੇ ਹੋ ਕੇ ਵਿਕਣਾ ਆ ਤੇ ਇਹਦਾ ਲਾਸ ਹਿਸਾਬ ਲਾ ਲਓ ਕਿੰਨਾ ਜ਼ਿਆਦਾ ਲਾਸ ਹੋ ਗਿਆ ਜਾਨ ਦਾ ਜਿਹੜਾ ਨਾ ਲਾਸ ਬਹੁਤ ਜ਼ਿਆਦਾ ਹੈ ਅੱਛਾ ਇਹ ਤਾਂ ਖੁਰਾਕ ਹੋ ਗਈ ਹੁਣ ਪਾਣੀ ਦਾ ਸਾਨੂੰ ਵੀ ਦੱਸ ਦਿਓ ਤਾਂ ਕਿ ਦੋਸਤ ਜਿਹੜੇ ਨੇ ਸ਼ੁਰੂ ਸ਼ੁਰੂ ਲਿਆਉਂਦੇ ਨੇ ਪਾਣੀ ਦਾ ਕੀ ਤੁਸੀਂ ਕਰ ਰਹੇ ਹੋ
ਬਰਤਨ ਤੁਸੀਂ ਸਾਰੇ ਚੁੱਕ ਲਏ ਨੇ ਮੈਂ ਅੱਗੇ ਦੇਖਿਆ ਤੁਹਾਨੂੰ ਚੁੱਕ ਲਿਆ ਬਰਤਨ ਖਾਲੀ ਕਰ ਲਏ ਠੀਕ ਹੋ ਗਿਆ ਪਾਣੀ ਵਾਲੇ ਠੀਕ ਹੋ ਗਿਆ ਅਤੇ ਹੁਣ ਪਾਣੀ ਜਿਹੜਾ ਨਾ ਇਹਦੇ 'ਚ ਤੁਸੀਂ ਅਗਰ ਤੁਹਾਡੇ ਕੋਲ ਬੋਰ ਅੱਛਾ ਹੋਇਆ ਹਾਂਜੀ ਠੰਡਾ ਪਾਣੀ ਇਹਨਾਂ ਨੂੰ ਦਿਓ ਗਰਮੀਆਂ ਦੇ ਦਿਹਾੜਿਆਂ ਜਿਹਨਾਂ ਨੂੰ ਚਾਹੀਦਾ ਠੰਡਾ ਪਾਣੀ ਠੀਕ ਲੰਮਿਆਂ ਪੈ ਜਾਂਦਾ ਤੁਸੀਂ ਦੇਖੋ ਤਾਂ ਡੱਬੇ ਦੇ ਉੱਤੇ ਬੈਠਾ ਹੋਈ ਆ ਫਿਰ ਧੋ ਧਾ ਕੇ ਹਰ ਚੀਜ਼ ਅਸੀਂ ਸਾਫ਼ ਸੁਥਰੀ ਕਰ ਸਕਦੇ ਇਹਨਾਂ ਸਾਰਿਆਂ ਨੂੰ ਇਹ ਬਰਤਨ ਸਾਫ਼ ਕਰਕੇ ਦੁਬਾਰਾ ਲੇਕਿਨ ਇਹ ਹੈ ਕਿ ਇਹ ਉੱਤੇ ਲੰਮਿਆਂ ਪੈ ਜਾਂਦਾ ਬੈਠਣ ਤਾਂ ਉੱਤੇ ਇਹਨਾਂ ਉੱਤੇ ਚੜ੍ਹ ਕੇ ਲੰਮੇ ਪੈ ਜਾਂਦੇ ਨੇ ਠੰਡੇ ਠੰਡੇ ਹੋ ਜਾਂਦੇ ਚਲੋ ਚਸ਼ਮਸ ਲੈਂਦੇ ਰਹਿੰਦੇ ਨੇ ਠੀਕ ਹੋ ਜਾਂਦਾ ਪਾਣੀ ਫਿਲਟਰ ਵਾਲਾ ਦੇਣਾ ਸਾਫ਼ ਸੁਥਰਾ ਪਾਣੀ ਨੂੰ ਸਾਫ਼ ਸੁਥਰਾ ਦੇਣਾ ਤੁਸੀਂ ਕੋਈ ਮੈਡੀਸਨ ਕੀੜੇ ਮਕੌੜੇ ਜਿਹੜੇ ਨੇ ਉਹਨਾਂ ਦਾ ਕੋਈ ਮਸਲਾ ਖੈਰ ਇਹ ਖਾ ਲੈਣ ਕੋਈ ਟੈਨਸ਼ਨ ਨਹੀਂ ਲੇਕਿਨ ਗੰਦ ਨਹੀਂ ਹੋਣਾ ਚਾਹੀਦਾ ਉਹ ਜਿਹੜਾ ਤੁਸੀਂ ਪਹਿਲਾਂ ਕੁਝ ਦੋ ਦਿਨ ਦੇ ਰਹੇ ਸੀ ਮੈਡੀਸਨ ਕਾੜੇ ਕੀਤਾ ਜੀ ਪਹਿਲੇ ਦਿਨ ਨੂੰ ਫਿਲਟਰ ਦਾ ਪਾਣੀ ਦਿੰਦੇ ਸੀ ਠੀਕ ਹੈ ਠੀਕ ਹੈ ਜਿਹੜਾ ਠੀਕ ਹੈ ਉਸ ਤੋਂ ਬਾਅਦ ਇਹਨਾਂ ਨੂੰ ਹੁਣ ਕੱਪੜਾ ਪੈਪ ਅੱਗੇ ਮਲਮਲ ਦਾ ਲਾਏ ਹਾਂ ਜਿਹੜਾ ਕੋਈ ਮੋਟਾ ਗੰਦ ਹੈ ਨਾ ਪੈਪ ਜੋ ਅਗਰ ਕੋਈ ਉਹ ਬਚਤ ਹੋ ਜਾਏ ਮੈਂ ਉਹ ਮੈਡੀਸਨ ਦਾ ਪੁੱਛ ਰਿਹਾ ਸੀ ਨਾਲ ਤੁਸੀਂ ਪਾਣੀ ਤੇ ਸਾਫ਼ ਪਿਲਾ ਹੀ ਰਹੇ ਸੀ ਮੈਡੀਸਨ ਤੁਸੀਂ ਕਿਹੜੀ ਪਾਉਂਦੇ ਹੋ ਮੈਡੀਸਨ ਦੋ ਕੁ ਦਿਨ ਦੇਣੀ ਪੈਂਦੀ ਠੀਕ ਥੋੜ੍ਹੀ ਜਿਹੀ ਜ਼ਿਆਦਾ ਨਹੀਂ ਆਤਮਾ ਅਗਰ 3 ਲੀਟਰ ਪਾਣੀ ਤਾਂ ਉਹਦੇ ਵਿੱਚ ਤੁਸੀਂ 1 cc ਜਿਹੜਾ ਜਾਂ 1.5 cc ਪਾ ਦਿਓ ਮੈਡੀਸਨ ਤੁਸੀਂ 200 ਨੂੰ ਨਾਰਮਲ ਯੂਜ ਕਰ ਸਕਦੇ ਹੋ ਠੀਕ ਹੈ ਉਸ ਤੋਂ ਬਾਅਦ ਅੱਛੀਆਂ ਵੀ ਹੈ ਨਾ ਦਵਾਈਆਂ ਮਹਿੰਗੀਆਂ ਨੇ ਜਿਹੜੀਆਂ ਉਹ ਇਹ ਯੂਜ਼ ਕਿਉਂ ਕਰਦੇ ਹੋ ਕਿਸ ਵੇਲੇ ਕਰਦੇ ਹੋ ਦੂਰ ਹੋ ਜਾਏ ਚਲੋ ਜੀ ਮਾਸ਼ਾ ਦੋ ਦਿਨ ਨਜ਼ਰ ਤੇ ਆ ਕੇ ਬਹੁਤ ਜ਼ਿਆਦਾ ਐਕਟਿਵ ਹੋ ਗਏ ਫਿਲ ਵਕਤ ਜਿਹੜਾ ਨਾ ਅੱਜ ਇਹਨਾਂ ਦਾ ਤੀਸਰਾ ਦਿਨ ਅੱਜ ਤੀਸਰਾ ਦਿਨ ਤੀਸਰਾ ਦਿਨ ਲਓ ਜੀ ਬਾਦਸ਼ਾਹ ਮਿਹਰਬਾਨੀ ਤੁਸੀਂ ਕਰੋ ਕੰਮ ਠੀਕ ਹੈ ਮਿਹਰਬਾਨੀ ਸਾਹਿਬ ਦੀ ਤਸਵੀਰ ਹੁਣ ਮੇਰੀ ਤੁਸੀਂ ਦੇਖੋ ਜਿਉਂ ਬਾਦ ਸਾਹਿਬ ਰੱਖਣਗੇ ਤਾਂ ਖੁਰਾਕ ਜ਼ਰਾ ਦੇਖਣੇ ਦੇ ਤਮਾਸ਼ੇ ਵੇਖਣੇ ਦੇ ਉਹ ਦੇਖੋ ਉਹ ਦੇਖਿਆ ਉਹ ਦੇਖੋ ਵੀ ਕਿਸ ਤਰ੍ਹਾਂ ਜਾਂਦੇ ਨੇ ਖੁਰਾਕ ਦੇ ਇਹ ਬਹੁਤ ਸ਼ਰਾਰਤੀ ਜਿਹਾ ਇੱਕ ਚੂਜ਼ ਹੈ ਔਰ ਬੜਾ ਮਜ਼ੇਦਾਰ ਕਿਸਮ ਦਾ ਜਾਨਵਰ ਹੈ ਬੱਟ ਸਾਹਿਬ ਨੇ ਇਹਨਾਂ ਵਿੱਚ ਜਗ੍ਹਾ ਫਿਕਸ ਕੀਤੀਆਂ ਜਿੱਥੇ ਇਹਨਾਂ ਨੂੰ ਇਹਨਾਂ ਵਿਧਾਨ ਖੁਰਾਕ ਪਾਉਣੀ ਜਿੱਥੇ ਤਾਂ ਖੁਰਾਕ ਪਾ ਰਹੇ ਨੇ ਨਾਲ ਨਾਲ ਇਹਨਾਂ ਦਾ ਪਾਣੀ ਦਾ ਬੰਦੋਬਸਤ ਕਰਨਗੇ ਤੁਸੀਂ ਇਹਦੀ ਸ਼ਰਾਰਤ ਦੇਖਿਆ ਦੇਖਿਆ ਉੱਡਦੇ ਕਿਸੇ ਨਾਲ ਵਟਸਐਪ 'ਤੇ ਜਗ੍ਹਾ ਘੱਟ ਹੀ ਜਾਣੀ ਇਹਨਾਂ ਦੀ ਤੁਹਾਨੂੰ ਨਾ ਆਪਣੇ ਪਲਾਨ ਦੇ ਮੁਤਾਬਕ ਹੀ ਚੱਲਣਾ ਨਾ ਨਾ ਸਹੀ ਸਹੀ ਜੀ ਜੀ ਸਹੀ ਸਹੀ ਹੋਰ ਜਗ੍ਹਾ ਬਣਾ ਲੈਣਾ ਇੱਥੇ ਪੂਰੇ ਹਾਊਸ ਵਿੱਚ ਜਗ੍ਹਾ ਬੜੀ ਮਲਮਲ ਦਾ ਕੱਪੜਾ ਜਿਹੜਾ ਬੰਨ ਦਿੱਤਾ ਤਾਂ ਕਿ ਕਿਸੇ ਕਿਸਮ ਦਾ ਗੰਦ ਜਿਹੜਾ ਬਸ ਇਹੀ ਹੋ ਗਿਆ ਉਹਨੇ ਨਾ ਬਰਤਨਾਂ ਜਨਾਬ ਚੂਜ਼ਿਆਂ ਦੀ ਖਿਦਮਤ ਵਿੱਚ ਪਾਣੀ ਬਿਹਤਰੀਨ ਫਿਲਟਰ ਹੋਇਆ ਜਾਏਗਾ ਅਤੇ ਇਹ ਸਾਰਾ ਸਾਡਾ ਵਟਸਐਪ ਨੇ ਇੱਧਰ ਲਗਾਇਆ ਆਪਣੇ ਕੋਲ ਉਹ ਆ ਜਾਊਗਾ ਹਾਂ ਇਹ ਆਪੇ ਹੁਣ ਬਾਹਰ ਨਿਕਲਣਗੇ ਥੋੜ੍ਹੇ ਵੱਡੇ ਹੋਣਗੇ ਇਹ ਜਗ੍ਹਾ ਫੁੱਲਰਦੇ ਹੋਣਗੇ ਸਾਰੇ ਦੌੜਦੇ ਪਈਦੇ ਰਹਣਗੇ ਇੱਧਰ ਜੀ ਦੋਸਤੋ ਉਮੀਦ ਹੈ ਤੁਹਾਨੂੰ ਇਹ ਥੋੜ੍ਹੀ ਜਿਹੀ ਇਨਫੋਰਮੇਸ਼ਨ ਪਸੰਦ ਆਈ ਹੋਵੇਗੀ ਇਨਸ਼ਾਅੱਲਾ ਜਿਸ ਤਰ੍ਹਾਂ ਹੀ ਵਟਸਐਪ ਦਾ ਕੁਛ ਫਲਾਕ ਕਿਸੇ ਨਜ਼ਦੀਕ ਲੱਗਦਾ ਫਾਈਨਲ ਹੁੰਦਾ ਫਿਰ ਇਨਸ਼ਾਅੱਲਾ ਇੱਕ ਵੀਡੀਓ ਉਸ ਲਈ ਦੱਸਾਂਗੇ ਕੀ ਸੂਰਤ ਹਾਲ ਹੈ ਕੀ ਸੇਲ ਹੋਈ ਹੈ ਕੀ ਨਫ਼ਾ ਹੈ ਕੀ ਨੁਕਸਾਨ ਆ ਹੋਤੇ ਇਨਸ਼ਾਅੱਲਾ ਇਸ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰੋ ਔਰ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਤੁਹਾਨੂੰ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਇਨਸ਼ਾਅੱਲਾ ਇਸ ਚੈਨਲ ਤੋਂ ਮਿਲਦੀ ਰਹੇਗੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ